नमस्कार सारे का स्वागत करते हैं अज की नवी वीडियो। अज आप गल करांगे बूस्ट मीटर बारे भी इनू किवें फिट करीदा हुंदा। ये जिवें बूस्ट मीटर सीगा आपां नूं शिपिंग होया सीगा किसी साइड तो, हुण मैनूं उहदा नां नहीं पता भी कि साइड तो मंगाया सी आपां, जाने कि इहनूं मंगाउण लई शिपिंग चार्ज जिन्ना इहदा प्राइस सी उन्ना ही इहनूं भी शिपिंग चार्ज पै गया। तो ये घट्टो घट 2100-2200 का आया थी बूस्ट मीटर, नाले ये कोई बाली वधिया कंपनी का नहीं है, भी कोई कंपनी का नहीं है, मेड इन चाइना है। तो भी ये इन्ना महंगा आया क्योंकि अपने बूस्ट मीटर की किसी चीज़ भी नहीं आता, ना किसी ट्रक च आता, ना किसी कार च आता, भी लग के नहीं आता। जिवें बाहर आ कनेडा अमेरिका होर किसी कंट्री आ उत्थे ट्रकां च आउंदा बूस्ट मीटर, पर अपने को ही नहीं आउंदा। हुण ECM वालियां गड्डियां आ गईयां, उहनां च तां बूस्ट मीटर नूं ECM ही कंट्रोल करदा, तां करके इहनां नूं अपने लाउंदे नहीं हैगे किसे भी गड्डी च। अगे पुराणियां जिवें बाहर भी पीटर बैल्ट च, हुण वाले नवियां च तां पता नहीं हैगा, उहनां च भी आउंदा ही होऊगा तकरीबन। बाकी आप दिखाने ये फिटिंग आप कितों करी है। अपनी पहला फिटिंग यदि दिती गई थी इतों, इतों यदि फिटिंग सही नहीं देगी इतों। ये हमेशा जे आप इंटरकूलर दे जिवें हुण आ इंटरकूलर आ, इंटरकूलर दा इधरले पासे रखांगे तां ये बूस्ट वध दिखाऊगा गेज ते, जे इधरले पासे दसांगे फिर घट दिखाऊगा। हुण आपां इहदा जमा आ जिवें हुण इहदी गैलरी आ एयर वाली, वी इहदे उत्ते खड़ी रहिंदी आ वी लीटर डेढ़ लीटर हवा। आपां आ जौंडियर वाली ऑयल वाली हुंदी आ, जिन्हां ने तां जौंडियर टर्बो कीता उहनां नूं तां पता वी इह की चीज़ आ। आ जौंडियर वाली पाइप आ, आपां इह लै के इत्थे लाता सीगा। प्राइज जां जिहने सस्ता काम करना उह बेंजो ही ला दो। इत्थे लगी नट लग्या हुंदा, ये हुंदा MPC लाउण नूं दित्ता हुंदा कंपनियां ने गैलरी च, वी जिवें पंप ते MPC नहीं लगदे, डायफ्राम कह दिंदे आ, उह इत्थों कनैक्शन हो जांदा। कईआं दे हुंदा वी नहीं, जिवें स्वराज वर्गिआं दे दित्ता वी नहीं हुंदा, जौंडियर दे दित्ता हुंदा इह नट गैलरी च। हॉलैंड दे वी हुंदा, उहदे वड्डा लग्गिआ हुंदा थोड़ा जिहा। बाकी इह फिर आपां जाने कि महंगा पैंदा थोड़ा जिहा सिस्टम, जे आपां किसे सस्ते चारना फिर बेंजो ही लग जांदा, 20 रुपईआं दा मिल जूगा, 20-30 रुपईआं। आ कल्ली 150 तो प्लस आ, हुण मैनूं रेट नहीं पता, इहदा खासा टाइम हो गया लाई नूं। इह असली महीने तां बूस्ट मीटर हुंदा आ वेस्ट गेट वाली ते, इह पाइप ते पहलां सारिआं नूं पहलां इत्थे लाया सीगा इत्थे, फिर ਉਹਦੇ ਨਾਲ ਟੀ ਜੀ ਮਿਲੀ ਸੀਗੀ ਬੂਸਟ ਮੀਟਰ ਨਾਲ, ਉਹ ਲਾਤੀ ਸੀਗੀ ਆਪਾਂ। ਬਾਕੀ ਫਿਰ ਇਹ ਸੈੱਟ ਜਿਹਾ ਨਹੀਂ ਆਉਂਦਾ, ਪੈਪ ਵਾਲੀ ਲੰਬੀ ਕਰਨੀ ਪੈਂਦੀ ਸੀ, ਨਾਲੇ ਉਹ ਹੈਵੀ ਆ ਕੰਮ ਨਹੀਂ ਰਹਿੰਦਾ ਸੀਗਾ। ਫਿਰ ਆਪਾਂ ਸਿੱਧਾ ਕਰਕੇ ਜੇ ਇੱਧਰਲੇ ਪਾਸੇ ਲਾਵਾਂਗੇ ਇੱਥੇ ਲਾਵਾਂਗੇ, ਜਾਂ ਇੱਥੇ ਕੋਈ ਜਿਵੇਂ ਵਿੱਚ ਸਰਾਖ ਮਾਰ ਕੇ ਲਾ ਦਿੰਦੇ ਨੇ ਬੈਂਜੋ, ਮੂਸ ਮਾਰ ਦਿੰਦੇ ਨੇ, ਜਿਵੇਂ ਹੁਣ 25 ਨੰਬਰ ਦੇ ਇੱਥੇ ਟਿੱਕੀ ਜੀ ਬਣੀ ਹੁੰਦੀ ਆ, ਕਈਆਂ ਟਰਪਾਂ ਦੇ ਜਿਵੇਂ ਆਪਣੇ ਕੋਲ ਇੱਕ ਹੋਰ ਪਈ ਆ MM 53 ਗੈਰਟ ਦੀ, ਉਹਦੇ ਇੱਥੇ ਟਿੱਕੀ ਜੀ ਬਣੀ ਹੋਈ ਆ, ਬੰਦ ਕੀਤੀ ਆ, ਉਹ 'ਚ ਕਈ ਸਰਾਖ ਮਾਰ ਕੇ ਵੀ ਲਾ ਦਿੰਦੇ ਨੇ ਬੈਂਜੋ ਕਸ ਦਿੰਦੇ ਨੇ। ਬਾਕੀ ਇਹ ਮੇਨ ਤਾਂ ਆ ਜੇ ਕੰਪਨੀ ਕਹਿੰਦੀ ਹੈ ਵੀ ਉੱਥੇ ਬੂਸਟ ਵੀ ਉਹ ਸਹੀ ਦੱਸੂਗਾ। ਆਪਾਂ ਵੈਸੇ ਇੱਧਰ ਲਾਇਆ ਵੀ ਗੈਲਰੀ 'ਚ ਦੱਸਿਆ ਆਪਾਂ ਨੂੰ ਤਾਂ ਐਂ ਆ ਵੀ ਪੈਸਟਨਾਂ 'ਤੇ ਕਿੰਨੀ ਏਅਰ ਖੜ੍ਹਦੀ ਆ, ਕਿੰਨੇ ਪ੍ਰੈਸ਼ਰ ਨਾਲ ਏਅਰ ਖੜ੍ਹਦੀ ਆ। ਇੰਟਰਕੂਲਰ ਤੋਂ ਇੱਧਰਲੇ ਪਾਸੇ ਲਾਵਾਂਗੇ ਫਿਰ ਉਹ ਹੋਊਗਾ। ਹੁਣ ਆਹ ਪੈਪ ਵੀ ਬਦਲਣੀਆਂ ਸੀ, ਪਹਿਲਾਂ ਐਂ ਲਵਾ ਕੇ ਇਹਦੇ ਲੱਗੀ ਹੁੰਦੀ ਸੀਗੀ, ਬਾਕੀ ਫਿਰ ਉੱਤੋਂ ਜੀ ਆਉਂਦੀ ਤੀ ਇੰਜਣ 'ਤੇ। ਹੁਣ ਆਪਾਂ ਇੱਥੋਂ ਹੀ ਕਰਕੇ ਪੈਪ ਲਾ ਕੇ ਗਾਹਾਂ ਕਰਤਾ। ਬਾਕੀ ਬੂਸਟ ਮੀਟਰ ਮਿਲਦਾ ਵੀ ਨਹੀਂ ਹੈਗਾ, ਆਪਣੇ 5 ਬੂਸਟ ਮੀਟਰ ਔਡਰ ਕੀਤੇ ਹੋਏ ਨੇ, ਜਾਣੀ ਕਿ ਘੱਟੋ ਘੱਟ ਉਹਨੂੰ 3 ਮਹੀਨੇ ਲੱਗਣਗੇ। ਜੇ ਕਿਸੇ ਨੇ ਮੰਗਾਉਣਾ ਹੋਇਆ ਦੱਸ ਦਿਓ, ਅਸੀਂ ਦੇ ਦਾਂਗੇ। 3 ਤਾਂ ਸਾਡੇ ਆਪਦੇ ਹੀ ਬੰਦਿਆਂ ਦੇ ਲੱਗ ਜਾਣੇ ਨੇ, ਬਾਕੀ ਜੇ 2 ਬਚੇ ਜੋ ਹੋਇਆ ਤਾਂ ਦੱਸ ਦਿਓ ਵੀ ਦੇ ਦਾਂਗੇ ਵੀ ਕੀ ਰੇਟ ਪੈਂਦੇ ਨੇ ਉਹ।
ਪੰਜ 'ਚ ਥੋੜ੍ਹਾ ਹੀ ਸਸਤੇ ਮਿਲਦੇ ਨੇ, ਜੇ ਇਕੱਲਾ ਲੈਣਾ ਫਿਰ ਮਹਿੰਗਾ ਮਿਲ ਜਾਂਦਾ, ਫਿਰ ਆਪਾਂ ਤਾਂ ਕਰਕੇ ਮੰਗਾ ਲਏ ਸੀਗੇ। ਆਪਾਂ ਜਮਾਂ ਆਹੀ ਨੇ, ਸੇਮ ਟੂ ਸੇਮ ਆ। ਆਪਾਂ ਹੁਣ ਇਹਦਾ ਵੀ ਪੌੜ ਮੰਗਾਇਆ ਹੋਇਆ ਉਹਨਾਂ ਦੇ ਨਾਲ ਹੀ। ਇੱਕ ਆਪਾਂ ਤੁਹਾਨੂੰ ਦੱਸਾਂਗੇ ਵੀ ਉਹਦੀ ਵੀਡੀਓ ਹੀ ਕਰਾਂਗੇ, ਆਇਲ ਟੈਂਪਰੇਚਰ ਮੀਟਰ ਦੀ, ਜਿਹੜਾ ਇੰਜਣ ਆਇਲ ਹੁੰਦਾ। ਹੁਣ ਆਪਣੀ ਟੈਂਪਰੇਚਰ ਹੁੰਦੀ ਆ ਵਾਟਰ ਤੋਂ, ਵੀ ਵਾਟਰ ਬਾਡੀ ਤੋਂ ਵੀ ਕਿੰਨੀ ਉਹ ਆ ਟੈਂਪਰੇਚਰ ਆ। ਆਪਾਂ ਫਿਰ ਆਇਲ ਵਾਲਾ ਵੀ ਨਾਲ ਲਾਵਾਂਗੇ ਇਹਦੇ ਮੀਟਰ, ਉਹ ਵੀ ਘੱਟੋ ਘੱਟ 1500-1600 ਦਾ ਮੀਟਰ ਆ। ਵੀ ਉਹ ਜਾਣੀ ਕਿ ਅਸੀਂ ਲਾਉਣਾ ਤਾਂ ਹੈ ਨਹੀਂ ਸੀਗਾ, ਪੌੜ ਸਿੰਗਲ ਵਾਲਾ ਮਿਲਦਾ ਨਹੀਂ, ਸਿੰਗਲ ਵਾਲਾ ਪੌੜ ਮਿਲਦਾ 2000 ਦੇ ਲਵੇ, ਇਹ ਡਬਲ ਵਾਲਾ ਮਿਲਦਾ ਨਾਲੇ ਕਾਰਬਨ ਫਾਈਬਰ ਵਾਲਾ ਉਹ ਮਿਲਦਾ 1000 ਕੁ ਰੁਪਏ ਦਾ। ਤਾਂ ਕਰਕੇ ਆਪਾਂ ਵੀ ਸੋਚਿਆ ਵੀ ਡਬਲ ਵਾਲਾ ਹੀ ਮੰਗਾ ਲੈਂਦੇ ਹਾਂ, ਵੀ ਹੋਰ ਮੀਟਰ ਲਾ। ਪਹਿਲਾਂ ਇਰਾਦਾ ਸੀਗਾ ਵੀ ਆਇਲ ਪ੍ਰੈਸ਼ਰ ਮੀਟਰ ਲਾ ਦਾਂਗੇ, ਫਿਰ ਆਇਲ ਪ੍ਰੈਸ਼ਰ ਮੀਟਰ ਜਿਹੜੇ ਆਏ ਨੇ ਵੀ ਜਿੰਨਾ 'ਚ 20-40 ਪੈਂਦਾ ਉਹਨਾਂ 'ਚ ਤਾਂ ਲੋਡ ਆ, ਇਹਨਾਂ 'ਚ 15-40 ਪੈਂਦਾ। ਹੁਣ ਜਿੰਨੇ ਆਇਲ ਗੇਜਾਂ ਕਿਉਂ ਚੱਕੀ ਜਾਂਦੀਆਂ ਨੇ ਕੰਪਨੀਆਂ, ਹੁਣ ਜਿਵੇਂ ਇਹਦੇ ਆਇਲ ਵਾਲੀ ਬੱਤੀ ਆ, ਆਇਲ ਗੇਜਾਂ ਚੱਕੀ ਜਾਂਦੀਆਂ ਨੇ ਵੀ ਜਿਉਂ ਜਿਉਂ ਆਪਾਂ ਤੇਲ ਪਤਲਾ ਪਾਈ ਜਾਂਦੇ ਆਇਲ ਪ੍ਰੈਸ਼ਰ ਘੱਟ ਜਾਂਦਾ। ਪਰ ਉਹਦਾ ਐਂ ਨਹੀਂ ਹੈਗਾ ਵੀ ਆਇਲ ਪ੍ਰੈਸ਼ਰ ਘੱਟ ਜਾਂਦਾ, ਵੀ ਉਹ ਆਪਣੀ ਕਰੈਂਕ ਸੀਜ ਹੋ ਜੂ ਜਾਂ ਉਹ ਹੋ ਜੂਗਾ ਉੱਦਾਂ ਹੀ। ਉਹ ਪਤਲਾ ਤਰੀਕਾ ਹਰ ਇੱਕ ਥਾਂ 'ਤੇ ਜਲਦੀ ਚਲਿਆ ਜਾਂਦਾ, ਵੀ ਪਤਲੀ ਤੋਂ ਪਤਲੀ ਥਾਂ 'ਤੇ। ਹੁਣ ਜਿਵੇਂ ਕਾਰਾਂ 'ਚ 5-40 ਪੈਂਦਾ, 10-40 ਪੈਂਦਾ, ਜੀਰੋ ਤਾਂ ਉਹ ਤਾਂ ਚਲੋ ਜੀਰੋ ਵਾਲਾ ਤਾਂ ਉੱਧਰ ਪੈਂਦਾ ਵੀ ਜਿੱਥੇ ਬਰਫ ਵਾਲਾ। ਇਹ ਵੀ ਆਪਾਂ ਉਹ ਕਰ ਲੈਣਾ ਵੀ ਕੰਪਨੀਆਂ ਨੇ ਬੱਤੀ ਕਿਉਂ ਚੱਕੀ ਆ, ਇਹਦਾ ਕਾਰਨ ਸੀਗਾ ਵੀ ਲੋਕ ਕਹਿੰਦੇ ਸੀਗੇ ਜਦੋਂ ਆਇਲ ਪ੍ਰੈਸ਼ਰ 15-40 ਤੇਲ ਪਾਤਾ ਤਾਂ ਕਰਕੇ ਆਇਲ ਪ੍ਰੈਸ਼ਰ ਘੱਟ ਗਿਆ। ਫਿਰ ਕਹਿਣ ਲੱਗ ਜਾਂਦਾ ਸੀਗਾ ਵੀ ਇਹਦਾ ਤਾਂ ਨਵੇਂ ਦਾ ਹੀ ਆਇਲ ਪ੍ਰੈਸ਼ਰ ਘੱਟ ਆ, ਤਾਂ ਕਰਕੇ ਕੰਪਨੀਆਂ ਨੇ ਉਹ ਚੱਕ ਹੀ ਦਿੱਤੀ। ਹੁਣ ਜਿਵੇਂ ਦੇਖਿਆ ਹੋਲੈਂਡ ਆਉਂਦਾ ਨਵਾਂ, ਜੌਂਡੀਅਰ 'ਚ ਵੀ ਨਹੀਂ ਮੈਂ ਕਹਿੰਦਾ ਤਕਰੀਬਨ ਆਉਂਦੀ, ਪਹਿਲਾਂ ਆਉਂਦੀ ਹੋਵੇ ਪਤਾ ਨਹੀਂ, ਪਰ ਮੈਂ ਉੱਚੇ ਮਾਡਲਾਂ 'ਚ ਆਉਂਦੀ ਨਹੀਂ ਕਿਸੇ ਦੇ, ਹੋਲ ਸਪੈਸ਼ਲ ਐਡੀਸ਼ਨ 'ਚ ਵੀ ਚੱਕਤੀ, ਹੁਣ ਨਵੇਂ ਸਾਰਿਆਂ 'ਚ ਹੀ ਚੱਕਤੀ ਇਹਨਾਂ ਨੇ। ਬਾਕੀ ਆਪਾਂ ਟਰੈਕਟਰ ਦੀ ਛੱਤਰੀ ਲਾ ਤੇ ਦੇ, ਬਾਕੀ ਵੀ ਹੁਣ ਮਹੀਨਾ ਕੁ ਲਾ ਕੇ ਰੱਖ ਲੈਂਦੇ ਹਾਂ। ਵੈਸੇ ਆਪਣੇ ਸਾਰਾ ਇਹਦੇ ਕਪਲਰ ਲਾਏ ਹੋਏ ਨੇ ਇੱਕ ਥਾਂ 'ਤੇ ਇਹਨੂੰ, ਹਾਂ ਦੇਖੋ ਐਵੇਂ ਕਪਲਰ ਲੱਗੇ ਹੋਏ ਨੇ ਸਾਰੇ, ਇੱਧਰ ਵੀ ਲੱਗੇ ਹੋਏ ਨੇ ਲਾਈਟਾਂ ਦੇ। ਕਪਲਰ ਖੋਲੋ, ਸਤਰੀ ਚੱਕ ਲਓ ਐਵੇਂ ਤਾਰਾਂ ਵਿੱਚ। ਇੱਕ ਆਪਾਂ ਢੋਲੀ ਲਾਉਣੀ ਸੀਗੀ ਵੀ ਇਹ ਆਪਣੇ ਕੋਲ ਪਹਿਲਾਂ ਦੀ ਪਈ ਤੀ, ਇਹ ਆਹ ਢੋਲੀ ਪਹਿਲਾਂ ਮੂਹਰੇ ਲੱਗੀ ਹੁੰਦੀ ਸੀ ਇਹਦੇ ਆਹ ਨਟਾਂ 'ਚ। ਸਭ ਤੋਂ ਪਹਿਲਾਂ ਜਦੋਂ ਅਸੀਂ ਪ੍ਰੈਸ਼ਰ ਹਾਰਨ ਲਗਾਏ ਸੀਗੇ, ਜਾਣੀ ਕਿ ਚਾਰ ਪੰਜ ਸਾਲਾਂ ਦੀ ਗੱਲ ਆ, 2018-18 ਦੀ ਗੱਲ ਆ, ਉਦੋਂ ਲਾਏ ਦੀ ਪ੍ਰੈਸ਼ਰ ਹਾਰਨ। ਫਿਰ ਮੁੜ ਕੇ ਲਾਹਤੇ ਸੀਗੇ, ਇੱਕ ਆਪਣੇ ਕੋਲ ਢੋਲੀ ਸੀਗੀ ਆਹ, ਇਹ ਆਪਾਂ ਇੱਥੇ ਲਾਤੀ ਸੀਗੀ ਕਿਉਂਕਿ ਇਹ ਢੋਲੀ 'ਚ ਪਾੜ ਗਈ ਸੀਗੀ ਇਹ ਥੋੜ੍ਹੀ, ਇਹਦੇ ਵੈਲਡਿੰਗ ਕੀਤੀ ਹੋਈ ਆ, ਇੱਥੇ ਪਲੇਟ ਵੈਲਡ ਕੀਤੀ ਹੋਈ ਆ ਦੇਖੋ। ਤਾਂ ਕਰਕੇ ਆਪਾਂ ਇਹ ਲਾਤੀ ਸੀਗੀ ਢੋਲੀ, ਇਹਨੂੰ ਆ ਪਾਣੀ ਨਾਲ ਲਾ ਲਿਆ ਵੀ ਊਂ ਸੋਹ ਵਾਸਤੇ ਟੰਗੀ ਆ, ਪਾਣੀ ਦਾ ਆਪਾਂ ਹਜੇ ਕੀਤਾ ਨਹੀਂ ਇਹਦੇ ਨਾਲ ਕੁਛ, ਜਾਂ ਗਰਮੀ ਗੁਰਮੀ ਜਾਂ ਐਂ ਹੁੰਦਾ ਵੀ ਮੂਹਰੇ ਲਾਵਾਂਗੇ ਪੈਪਾਂ ਹੁਣ ਇਹਦੇ, ਇਹਦੀ ਸੋਹ ਵੀ ਖੋਲ੍ਹ ਦੇਣੀ ਆ ਟਰੈਕਟਰ ਦੀ। ਬਾਕੀ ਉਹ ਢੋਲੀ ਵਾਲਾ ਕੰਮ ਸਾਨੂੰ ਵਧੀਆ ਜਿਹਾ ਨਹੀਂ ਲੱਗਦਾ, ਰਿਜੈਕਟ ਜਿਹਾ। ਇੱਕ ਅਸੀਂ ਦੇਖ ਕੇ ਆਏ ਅੱਜ ਕੱਲ੍ਹ ਲੈ ਕੇ ਆਵਾਂਗੇ ਢੋਲੀਆਂ, ਉਹ ਇੰਨੀਆਂ ਇੰਨੀਆਂ ਕੀ ਨੇ, ਚੌੜੀ ਇੰਨੀ ਆ ਇੰਨੀ ਕੀ ਆ, ਉਹ ਮੈਂ ਕਿਹਾ ਵੀ ਦੋ ਲੈ ਆਵਾਂਗੇ, ਛਿੱਕਾਂ ਵੀ ਪਈਆਂ ਨੇ ਤੋਂ ਵੀ ਉਹ ਇੱਥੇ ਲੱਗ ਜਾਓ, ਇੱਥੇ ਐਂ ਲਾ ਦਾਂਗੇ, ਇੱਕ ਇੱਥੇ ਲਾ ਦਾਂਗੇ, ਇੱਕ ਹੀ ਪਰਲੇ ਪਾਸੇ ਲਾ ਦਾਂਗੇ, ਜਾਂ ਇੱਥੇ ਹੀ ਦੋ ਲੱਗ ਜਾਣਗੇ, ਇੱਕ ਇੱਥੇ ਲੱਗ ਜਾਊ, ਇੱਕ ਆਹ ਟਾਇਰ ਦੇ ਅੰਦਰ ਲੱਗ ਜੂ ਜਮਾਂ ਮਗਰਾਟ ਕੋਲ, ਵੀ ਉਹੀ ਦੋ ਲਾ ਦਾਂਗੇ, ਇਹਦੇ ਨਾਲ ਜਗ੍ਹਾ ਹੀ ਰੁਕਦੀ ਹੈ, ਜੇ ਇੱਥੋਂ ਟੋਲ ਚੱਕਦੇ ਹਾਂ ਫਿਰ ਟੋਲ ਹੋਰ ਜਾਂ ਤਾਂ ਇੱਥੇ ਲਾਉਣਾ ਪਊ ਟੋਲ, ਪਰ ਹੁਣ ਆਏ ਹਾਂ ਵੀ ਬਾਹਲੀ ਵਾਰ ਗਲੀਆਂ ਵੀ ਨਹੀਂ ਨਿਕਲਦੀਆਂ ਟਰੈਕਟਰ 'ਚ,
ਵੀ ਫਿਰ ਘਰੋਂ ਵੀ ਗਾਲਾਂ ਪੈਂਦੀਆਂ ਨੇ ਇਹਦੇ ਥਾਂ ਥਾਂ 'ਤੇ ਗਲੀਆਂ ਮਾਰੀ ਜਾਂਦੇ ਆ। ਬਾਕੀ ਕਿਵੇਂ ਦੀ ਲੱਗੀ ਵੀਡੀਓ, ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਅਤੇ ਸ਼ੇਅਰ ਕਰ ਦਿਓ, ਅਤੇ ਕਮੈਂਟ ਕਰਨਾ ਨਾ ਭੁੱਲਿਓ।